नमस्कार, मैं राजेश अरोड़ा और तुम देख रहे हो प्रोग्राम आओ कुछ बात करें। जिस तरह कि तुम जानते हो कि इस प्रोग्राम के असी हर बार एक नवी शख्सियत के नाल तुम मिलाते हैं। सो अज के साडे मेहमान ने जतिंदर सोनिया जी, जो कि पार्षद भी ने और उहदे नाल नाल शहरी कांग्रेस अमृतसर के अध्यक्ष भी ने। मैं इत्थे तुहानूं जरूर दसांगा कि शहरी कांग्रेस के पहली महिला आज दिन तक जे अध्यक्ष बनी है तो वो इतिहास जतिंदर सोनिया ने ही बनाया है। आज असी उन्होंने गल करेंगे कुछ राजनीतिक उन्होंने जीवन बारे और कुछ चल रहे कांग्रेस के बीच हालात उत्ते। सब तो पहले तो सोनिया जी, तुम साडे स्टूडियो च आए हो, मैं अपने वालों अपनी पूरी टीम वालों थोड़ा बहुत बहुत स्वागत करता जी। सोनिया जी, एक इतिहास थोड़े न जुड़ गया है कि अज दिन तक जो असी पिछे लंबी झात मारीे तो शहरी कांग्रेस का अध्यक्ष हमेशा ही कोई पुरुष बनया है जी और तुसी पहली महिला हो जिन्होंने शहरी कांग्रेस का अध्यक्ष बनाया गया है। किस तरह का महसूस करते हो इस तरह का इतिहास तुहाडे वर्गी शख्सियत जो जुड़ता नज़र आता है? बहुत वधिया सवाल तुसी कीता अरोड़ा जी। मैनू दसदिया भी बड़ी खुशी हो रही है कि मेरा जिहड़ा राजनीतिक सफर है वो एक वर्कर तो शुरू हो के वक्रे वक्रे अहद्या ते रह के जदों मैं कौंसलर बन के ज शहरी कांग्रेस के विच सेवा करके वक् वक् अहद्या ते यूथ कांग्रेस के विच रह के अते होर महिला कांग्रेस के विच भी रह के वक् वक् अहद्या ते रह के जदों मैं काम कीता जी ते और वो जिहड़ा काम सी बड़ी अच्छी सोच रख के बड़े वधिया तरीके दे नाल बड़ी मेहनत दे नाल और ईमानदारी दे नाल कहन तो भाव है कि जमीन तो उठ के मैं जड़ा अपना काम शुरू किया जमीन दे नाल जुड़ के लोगों के दुख सुख दे विच भाईवाल हो के लोगों के निजी काम करा के जड़ा काम किया उस कम्मा दे सदका पार्टी ने मेरिया सेवावां नूं देखदिया मैनूं ये इन्ना वड्डा माण बख्शिया कि अज शहरी कांग्रेस कमेटी का प्रधान बनाया। ये सब लोगों दीआं असीसां दा और पार्टी ने मैं समझदी हाँ कि जिहड़ा मेरे ते विश्वास प्रगट किया मेरी चंगी कारगुजारी नूं देखदिआं और मेरे अच्छे काम नूं देखदिआं पार्टी ने जिहड़ा मैनूं मान दित्ता जिहदे लई मैं मेरा रोम रोम उस अकाल पुरख का भी धन्नवादी है और पार्टी का भी धन्नवादी जिन्हां ने इन्ना वड्डा मान बख्शिया। सोनिया जी, जिस तरह महिला कांग्रेस के तुसी प्रधान रहे हो उहदे ते ज़्यादा महिलावां नाल ही तुहाडा रोज़मर्रा च मिलन हुंदा सी, लेकिन यह एक बड़ी वड्डी गल है कि जदों तुसी शहरी कांग्रेस के प्रधान हो जी कई पुरशां ने भी तुहाडे कोल आना, कई जी युवा लड़कियां ने भी आना, तो कभी कोई अनकंफर्टेबल महसूस तो नहीं किया कि इस चेयर ते बैठ के तुहानूं लगदा होवे कि वो माहौल नहीं है जो महिला कांग्रेस सी? नहीं अरोड़ा जी यहो जी कोई गल नहीं क्योंकि मैं 2002 तो ये काम कर रही हूँ क्योंकि पहला 1999 दे विच मैं अपना शहीद भगत सिंह वेलफेयर सोसाइटी दी मेंबर बनी। उस तो बाद फिर 2002 च मैं काउंसलर दा इलेक्शन लड़िया जी फिर 2000 उस तो बाद वक्रे वक्रे तुहानूं मैं दस्सिया अहुदिआं ते रही हाँ फिर 2017 दे विच मैं सॉरी अपना 2014 दे विच कैप्टन अमरिंदर सिंह जी ने मैनूं क्योंकि किसी कारण करके मेरी टिकट कट्टी गई ते 2007 दे विच मैनूं 12 दे2012 दे विच विच मैनूं आजाद इलेक्शन लड़ना पिया जी ते 2014 दे विच जदों कैप्टन अमरिंदर सिंह जी ने बतौर मैंबर पार्लीमेंट अमृतसर तो इलेक्शन लड़िया जी ते उन्होंने मैनू देखिया मैनू दोबारा कांग्रेस के ज्वाइन कराया जुगल किशोर शर्मा जी ने उस तो बाद उन्होंने मैनू नाल दे नाल महिला कांग्रेस के प्रधान बनाता। जी महिला कांग्रेस के प्रधान बन के मैं समझदी हाँ कि जो मैनू लगता है मतलब लोगों के नाल महिलावां दे नाल मेरा इन्ना वधिया राबता बनया और इन्ने अच्छे काम जिहड़े कांग्रेस भवन के महिलावां दे नाल मिल के एक टीम वर्क के रूप के काम किया सो मैनू कितें भी कभी दिक्कत नहीं आई। जे अच्छ मैं शहरी कांग्रेस की प्रधान हाँ तो बड़ी वड्डी जिम्मेदारी है जिहड़ी पार्टी ने मैनू दित्ती है कदे किसी तरह की कोई दिक्कत नहीं है और सारिआं दे नाल तालमेल बना के काम कर रही राजनीति की गल तो असं बाद चो करांगे, पहले जो थोड़े प्रति सानू जानकारी है कि तुसी धार्मिक प्रवृत्ति दी एक महिला हो और रोज़ाना श्री हरिमंदर साहब च जाना तुहाडा एक दिनचर्या है, सवेरे उठ के जाना, और किस तरह किन्ने बजे उठते हो, किन्ने बजे उस हरिमंदर साहब के दर्शनों लिए जाते हो, और ये वाले जिहड़े विचार है वो किस तरह तुहाडे कोल आए, किहदी प्रेरणा नाल तुसी इह धार्मिक प्रवृत्ति दी एक महिला बने? अरोड़ा जी वैसे तो मैं समझती हाँ जे ईश्वर के घर असं जाने जी तो सानू इनू किसी नू दसना ही नहीं चाहिए जी
ਪਰ ਜੇ ਅੱਜ ਤੁਸੀਂ ਸਵਾਲ ਪੁੱਛ ਹੀ ਲਿਆ ਇਹ ਸਾਰੇ ਮੇਰਾ ਖਿਆਲ ਹੈ ਅੰਮ੍ਰਿਤਸਰ ਦੀ ਜਨਤਾ ਨੂੰ ਪਤਾ ਕਿ ਜਤਿੰਦਰ ਸੋਨੀਆ ਜਿਹੜੀ ਕਿ ਪ੍ਰੈਜ਼ੀਡੈਂਟ ਹੈ ਉਹ ਬਣਨ ਦੇ ਬਾਵਜੂਦ ਵੀ ਰੋਜ਼ਾਨਾ ਸਵਰ ਮੰਦਿਰ ਜਾ ਰਹੀ ਹੈ ਔਰ ਲੰਬੇ ਸਮੇਂ ਤੋਂ ਜਾ ਰਹੀ ਹੈ। ਅਰੋੜਾ ਜੀ ਇਹ ਮੈਂ ਹੁਣ ਤੁਸੀਂ ਸਵਾਲ ਪੁੱਛ ਲਿਆ ਤੇ ਮੈਂ ਉਹਦਾ ਜਵਾਬ ਦੇਵਾਂਗੀ ਤੁਹਾਨੂੰ ਜੀ। ਗੱਲ ਹੈ ਜੀ ਦੇਖੋ ਇਹ ਜਿਹੜਾ ਮਾਹੌਲ ਹੈ ਧਾਰਮਿਕ ਮਾਹੌਲ ਮੈਨੂੰ ਆਪਣੇ ਪਰਿਵਾਰ ਤੋਂ ਮਿਲਿਆ ਜੀ। ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ। ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੇਰੇ ਮਦਰ, ਸਾਡੇ ਘਰ ਦੇ ਵਿੱਚ ਇੱਕ ਨਿਯਮ ਸੀ ਕਿ ਰੋਜ਼ਾਨਾ ਸਵੇਰੇ ਆਪਣਾ ਨਿਤਨੇਮ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਨੇ, ਆਪਣਾ ਸੇਵਾ ਭਾਵਨਾ ਜਿਹੜੀ ਹੈ ਗੁਰਦੁਆਰੇ ਪਾਠ ਕਰਨਾ, ਸੇਵਾ ਕਰਨੀ। ਸੋ ਇਹ ਚੀਜ਼ਾਂ ਸਾਨੂੰ ਮੈਨੂੰ ਆਪਣੇ ਪਰਿਵਾਰ ਤੋਂ ਮਿਲੀਆਂ। ਅੱਗੇ ਆ ਕੇ ਮੈਨੂੰ ਸਹੁਰੇ ਪਰਿਵਾਰ ਦੇ ਵਿੱਚ ਵੀ ਇਹੋ ਹੀ ਚੀਜ਼ਾਂ ਦੇਖਣ ਨੂੰ ਮਿਲੀਆਂ। ਅੱਗੇ ਸਹੁਰਾ ਪਰਿਵਾਰ ਸੀ, ਉਹਨਾਂ ਦੇ ਵਿੱਚ ਜਿਹੜੇ ਸਾਡੇ ਵੱਡੇ ਬਜ਼ੁਰਗ ਸੀਗੇ ਉਹਨਾਂ ਨੇ ਵੀ ਸਾਨੂੰ ਇਹੀ ਜਿਹੜੀ ਜਾਂਚ ਸਿਖਾਈ ਕਿ ਸਵੇਰੇ ਉੱਠੋ, ਆਪਣਾ ਨਿਤਨੇਮ ਕਰੋ, ਇਸ਼ਨਾਨ ਕਰੋ ਔਰ ਗੁਰੂ ਘਰ ਦੇ ਵਿੱਚ ਜ਼ਰੂਰ ਜਾਓ ਜਿੱਥੋਂ ਸਾਨੂੰ ਸਭ ਕੁਛ ਮਿਲਣਾ। ਸੋ ਮੈਂ ਉਹਨਾਂ ਦੀ ਇਹ ਪ੍ਰੇਰਨਾ ਔਰ ਉਹਨਾਂ ਦੀਆਂ ਕਈਆਂ ਹੋਈਆਂ ਗੱਲਾਂ ਅੱਜ ਵੀ ਆਪਣੇ ਲੜ ਨਾਲ ਬੰਨੀਆਂ। ਰੋਜ਼ਾਨਾ ਸਵੇਰੇ ਨੇਮ ਹੈ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ, ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ, ਉਸ ਤੋਂ ਉਪਰੰਤ ਆਪਣੇ ਜਿਹੜੇ ਦੈਨਿਕ ਕੰਮ ਹੈ ਆਪਣੇ ਉਹ ਸ਼ੁਰੂ ਕਰਨੇ, ਕਿਉਂਕਿ ਅਸੀਂ ਜਿੱਥੇ ਮਰਜ਼ੀ ਪਹੁੰਚ ਜਾਈਏ, ਚਾਹੇ ਅਸੀਂ ਜਿੰਨੀ ਮਰਜ਼ੀ ਵੱਡੇ ਅਹੁਦੇ 'ਤੇ ਪਹੁੰਚ ਜਾਈਏ, ਲੇਕਿਨ ਉਸ ਅਕਾਲ ਪੁਰਖ ਦਾ ਜਿਹੜਾ ਆਸ਼ੀਰਵਾਦ ਹੈ ਉਹਦੀ ਤਾਕਤ ਤੋਂ ਬਿਨਾਂ ਅਸੀਂ ਕਿਤੇ ਨਹੀਂ ਪਹੁੰਚ ਸਕਦੇ। ਸੋ ਮੈਂ ਸਮਝਦੀ ਹਾਂ, ਮੇਰੀ ਆਪਣੀ ਨਿੱਜੀ ਸੋਚ ਹੈ ਕਿ ਪਰਮਾਤਮਾ ਦੇ ਆਸ਼ੀਰਵਾਦ ਤੋਂ ਬਗੈਰ ਮੈਂ ਕਿਸੇ ਮੌਕਾ ਕਿਸੇ ਕਾਬਿਲ ਵੀ ਨਹੀਂ। ਜੇ ਅੱਜ ਇਸ ਕਾਬਲ ਪਰਮਾਤਮਾ ਨੇ ਬਣਾਇਆ ਤਾਂ ਉਸ ਅਕਾਲ ਪੁਰਖ ਦਾ ਆਸ਼ੀਰਵਾਦ ਹੈ। ਸੋ ਮੈਂ ਆਪਣਾ ਕੋਈ ਵੀ ਕੰਮ ਹੈ ਉਹਨਾਂ ਦਾ ਆਸ਼ੀਰਵਾਦ ਲੈ ਕੇ ਕਰਦੀ ਹਾਂ ਔਰ ਹਾਜ਼ਰੀ ਭਰ ਕੇ ਅਰਦਾਸ ਕਰਕੇ ਜਦੋਂ ਵੀ ਕੋਈ ਕਿਤੇ ਵੀ ਜਾਣਾ, ਕਿਤੇ ਮੀਟਿੰਗ ਲਈ ਜਾ ਰਹੀ ਹਾਂ, ਕਿਤੇ ਜਾ ਰਹੀ ਹਾਂ, ਤਾਂ ਮੈਂ ਘਰੋਂ ਤੁਰਨ ਲੱਗਿਆਂ ਵੀ ਅਰਦਾਸ ਕਰਕੇ ਜਾਣਾ, ਇਹ ਮੇਰਾ ਨਿਯਮ। ਦੋ ਵਾਰ ਕੌਂਸਲਰ ਬਣੇ ਤੁਸੀਂ 2002 'ਚ, ਉਸ ਤੋਂ ਬਾਅਦ 2017 ਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਕਿ ਦੋ ਵਾਰ ਕੌਂਸਲਰ ਬਣੇ, ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਕਿਹੜੀਆਂ ਜ਼ਿੰਦਗੀ 'ਚ ਐਸੀ ਅਚੀਵਮੈਂਟਸ ਨੇ, ਉਪਲਬਧੀਆਂ ਨੇ ਜਿਹਦੇ 'ਤੇ ਤੁਹਾਨੂੰ ਵੀ ਫਿਕਰ ਹੋਵੇ ਕਿ ਇਹ ਮੈਂ ਬਤੌਰ ਪਾਰਸ਼ਦ ਕੀਤਾ ਔਰ ਮੈਨੂੰ ਸੰਤੁਸ਼ਟੀ ਹੈ, ਮੇਰੀ ਆਤਮਾ ਸੰਤੁਸ਼ਟ ਹੈ, ਕਿਹੜੇ ਐਸੇ ਕੰਮ ਨੇ? ਅਰੋੜਾ ਜੀ 2002 'ਚ ਜਦੋਂ ਮੈਂ ਪਾਰਸ਼ਦ ਬਣੀ ਸੀ, ਬੜੀ ਖੁਸ਼ੀ ਦੀ ਗੱਲ ਸੀ ਮੇਰੇ ਵਾਸਤੇ ਕਿ ਸਾਡੇ ਅੰਮ੍ਰਿਤਸਰ ਹਾਊਸ ਦੇ ਵਿੱਚ ਮੈਂ ਪਹਿਲੀ ਔਰਤ ਸੀ ਜਿਹੜੀ ਸਭ ਤੋਂ ਛੋਟੀ ਉਮਰ ਦੀ ਕੌਂਸਲਰ ਬਣੀ ਸੀ ਜੀ। ਔਰ ਉਸ ਵੇਲੇ ਬੜੀ ਯੰਗ ਸੀ, ਬੜੀ ਐਨਰਜੈਟਿਕ ਸੀਗੀ, ਬੜੀ ਜੋਸ਼ ਸੀਗਾ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰ ਲਈਏ। ਔਰ ਉਸ ਟਾਈਮ ਦੇ ਦੌਰਾਨ ਮੈਂ ਜਦੋਂ ਉਸ ਵਾਰਡ ਨੰਬਰ, ਉਸ ਵੇਲੇ ਵਾਰਡ ਨੰਬਰ 14 ਹੁੰਦੀ ਸੀ ਜੀ, ਜਦੋਂ ਮੈਂ ਇਲੈਕਸ਼ਨ ਲੜਿਆ, ਤੇ ਜਦੋਂ ਮੈਂ ਆਪਣੀ ਵਾਰਡ ਦੇ ਵਿੱਚ, ਮੇਰੀ ਵਾਰਡ ਦੇ ਵਿੱਚ ਇੱਕ ਏਰੀਆ ਹੈ ਏਕਤਾ ਨਗਰ ਚਮਰੰਗ ਰੋਡ, ਚਾਹੇ ਤੁਸੀਂ ਅੱਜ ਵੀ ਉੱਥੇ ਸਰਵੇ ਕਰਾ ਲਓ। ਜਦੋਂ ਮੈਂ ਅਰੋੜਾ ਜੀ ਉਸ ਵਾਰਡ ਦੇ ਵਿੱਚ ਉਸ ਏਰੀਏ 'ਚ ਗਈ ਸੀ ਤੇ ਉੱਥੇ ਨਾ ਕੋਈ ਸੀਵਰੇਜ, ਨਾ ਸਟਰੀਟ ਲਾਈਟ, ਨਾ ਪਾਣੀ, ਕੁਛ ਵੀ ਨਹੀਂ ਸੀ। ਤੇ ਮੈਂ ਲੋਕਾਂ ਦੇ ਨਾਲ ਇੱਕ ਪ੍ਰੋਮਿਸ ਕੀਤਾ ਸੀ ਕਿ ਤੁਸੀਂ ਮੈਨੂੰ ਜੇ ਸੇਵਾ ਦਾ ਮੌਕਾ ਦਿੰਦੇ ਹੋ ਤੇ ਮੈਂ ਸਭ ਤੋਂ ਪਹਿਲੇ ਜਿੱਤਣ ਤੋਂ ਬਾਅਦ ਤੁਹਾਡੇ ਇਸ ਇਲਾਕੇ ਦੀ ਕਾਇਆ ਕਲਪ ਕਰਾਂਗੀ। ਸੋ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਵਿਸ਼ਵਾਸ ਕਰਕੇ ਮੈਨੂੰ ਬੜੇ ਵੱਡੇ ਮਾਰਜਨ ਦੇ ਨਾਲ ਜਿਤਾਇਆ। ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਮੇਰੀ ਪ੍ਰਾਇਓਰਿਟੀ ਸੀ ਕਿ ਮੈਂ ਸਭ ਤੋਂ ਪਹਿਲਾਂ ਜੀ, ਕਿਉਂਕਿ ਅੱਜ ਲੋਕ ਚੰਨ 'ਤੇ ਪਹੁੰਚ ਗਏ ਆ, ਪਰ ਉਹ ਲੋਕ ਵਿਚਾਰੇ ਹਜੇ ਵੀ ਗੰਦਗੀ 'ਚ ਰਹਿ ਰਹੇ ਸੀ, ਉੱਥੇ ਸੀਵਰੇਜ ਵੀ ਨਹੀਂ ਸੀ, ਤੁਸੀਂ ਸੋਚ ਸਕਦੇ ਹੋ ਕਿ ਹਾਲਾਤ ਹੋਣਗੇ। ਸੋ ਉੱਥੇ ਮੈਂ ਜਿੱਤਣ ਤੋਂ ਬਾਅਦ ਸਭ ਤੋਂ ਪਹਿਲੇ ਸੀਵਰੇਜ ਪਵਾਇਆ, ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਤੀਆਂ, ਸਟਰੀਟ ਲਾਈਟ ਉੱਥੇ ਸਾਰੇ ਇਲਾਕੇ 'ਚ ਪਵਾਤੀ। ਅੱਜ ਉਹ ਇਲਾਕਾ ਜਿਹੜਾ ਸਾਡੇ ਸ਼ਹਿਰੀ ਇਲਾਕਿਆਂ ਨਾਲੋਂ ਕਿਤੇ ਵਧੀਆ ਸਾਫ਼ ਸੁਥਰਾ, ਹਾਂਜੀ, ਤੁਸੀਂ ਅੱਜ ਜਾ ਕੇ ਦੇਖ ਸਕਦੇ ਹੋ ਬੇਸ਼ੱਕ। ਉਸ ਤੋਂ ਉਪਰੰਤ ਉਸ ਆਪਣੀ ਵਾਰਡ ਦੀਆਂ ਮੈਂ ਮੈਕਸੀਮਮ ਲੋਕਾਂ ਦੀਆਂ, ਵਿਧਵਾ ਦੀਆਂ, ਬੁਢਾਪਾ ਦੀਆਂ, ਆਸ਼ਰਿਤ ਬੱਚਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਮੈਕਸੀਮਮ, ਮੈਂ ਕਹਿੰਦੀ ਹਾਂ ਮੇਰਾ ਰਿਕਾਰਡ ਹੈ ਕਿ ਮੈਂ ਅੱਜ ਦੀ ਡੇਟ ਤੱਕ 15-16 ਹਜ਼ਾਰ ਪੈਨਸ਼ਨ ਜਿਹੜੀ ਲਵਾ ਚੁੱਕੀ ਹਾਂ। ਅੱਜ ਵੀ ਮੇਰੀਆਂ ਪੈਨਸ਼ਨਾਂ ਲੱਗ ਰਹੀਆਂ, ਮੇਰੇ ਕੋਲ ਅੱਜ ਵੀ ਪੈਨਸ਼ਨ ਦੇ ਲੈਟਰ, ਸੈਂਕਸ਼ਨ ਲੈਟਰ ਮੇਰੇ ਕੋਲ ਘਰ ਪਏ ਆ, ਜਿਹੜੇ ਮੈਂ ਰੀਸੈਂਟ ਕੱਲ੍ਹ ਮੰਗਾਏ ਜੀ। ਸੋ ਲੋਕਾਂ ਨੂੰ ਇਹ ਪੈਨਸ਼ਨਾਂ ਦੇ ਕੰਮ ਸੀ ਜਿਹੜੇ ਲੋਕਾਂ ਦੇ, ਹੋਰ ਜਿਹੜੇ ਲੋਕਾਂ ਦੇ ਆਪਣੇ ਕੋਈ ਨਿੱਜੀ ਕਿਸੇ ਦਾ ਬੈਂਕ 'ਚ ਕੰਮ ਰੁਕਿਆ, ਉਦੋਂ ਅਰੋੜਾ ਜੀ ਇੰਨੀ ਕੁ ਜੋਸ਼ ਸੀ, ਇੰਨਾ ਕੁ ਸ਼ੌਂਕ ਸੀਗਾ ਕੰਮ ਕਰਨ ਦਾ, ਕਹਿ ਲਓ ਜਨੂਨ ਸੀਗਾ ਕਿ ਪਰਮਾਤਮਾ ਨੇ ਸਾਨੂੰ, ਮੇਰੀ ਇੱਕ ਸੋਚ ਸੀ ਕਿ ਪਰਮਾਤਮਾ ਨੇ ਮੈਨੂੰ ਜੇ ਤਾਕਤ ਦਿੱਤੀ ਹੈ ਤੇ ਮੈਂ ਇਹ ਤਾਕਤ ਜਿਹੜੀ ਲੋਕਾਂ ਵਿੱਚ ਵਾਸਤੇ ਵਰਤਾਂ, ਇਹ ਨਾ ਹੋਵੇ ਇਹਨੂੰ ਸਾਂਭ ਕੇ ਬਹਿ ਜਾਂ ਕਿ ਮੈਨੂੰ ਕੁਰਸੀ ਮਿਲੀ ਤੇ ਮੈਨੂੰ ਚਮੜ ਕੇ ਬਹਿ ਜਾਂ, ਉਹ ਤਾਕਤ ਮੈਂ ਆਪਣੀ ਵਰਤੀ, ਪਰਮਾਤਮਾ ਨੇ ਮੈਨੂੰ ਤਾਕਤ ਦਿੱਤੀ ਤੇ ਮੈਂ ਉਹਨੂੰ ਵਰਤਿਆ, ਲੋਕਾਂ ਦੇ ਕੰਮ ਕਰਾਏ, ਆਪ ਲੋਕਾਂ ਦੇ ਨਾਲ ਬੈਂਕਾਂ 'ਚ ਜਾਣਾ, ਆਪ ਸਰਕਾਰੀ ਦਫ਼ਤਰਾਂ 'ਚ ਜਾਣਾ, ਆਪ ਥੈਲੇ ਚੁੱਕ ਕੇ ਪੈਨਸ਼ਨਾਂ ਲਵਾਉਣ ਦਫ਼ਤਰਾਂ 'ਚ ਜਾਣਾ, ਸਾਰੇ ਕੰਮ ਆਪਣੇ ਹੱਥਾਂ ਨਾਲ ਕਰਕੇ ਲੋਕਾਂ ਨੂੰ ਚਿੱਠੀਆਂ ਲਿਆ ਕੇ ਦੇਣੀਆਂ ਕਿ ਲਓ ਜੀ ਤੁਹਾਡੀ ਪੈਨਸ਼ਨ ਲੱਗ ਗਈ। ਸੋ ਉਸ ਵੇਲੇ ਮੈਂ ਇੱਕ ਸਰਕਾਰ ਦੀ ਸਕੀਮ ਸੀ ਨੈਸ਼ਨਲ ਫੈਮਿਲੀ ਬੈਨੀਫਿਟ ਸਕੀਮ, ਉਸ ਸਕੀਮ ਦੇ ਤਹਿਤ ਇੱਕ ਵਿਧਵਾ ਔਰਤ ਨੂੰ ਸਰਕਾਰ 10,000 ਰੁਪਏ ਦੀ ਰਾਸ਼ੀ ਜਿਹੜੀ
ਅਸੀਂ ਕਹਿੰਦੇ ਇੱਕ ਤਰਸ ਦੇ ਆਧਾਰ ਤੇ ਦਿੰਦੀ ਸੀ ਕਿ ਉਹਦੇ ਨਾਲ ਆਪਣਾ ਕੋਈ ਰੋਜ਼ਗਾਰ ਕੋਈ ਕਾਰੋਬਾਰ ਕਰਕੇ ਆਪਣਾ ਕੋਈ ਸਿਲਾਈ ਕਢਾਈ ਬੁਟੀਕ ਕੋਈ ਹੋਰ ਕੰਮ ਕਰਕੇ ਆਪਣੇ ਪੈਰਾਂ ਤੇ ਸਟੈਂਡ ਹੋ ਗਏ ਤੇ ਹੋ ਜਾਵੇ ਤੇ ਆਪਣੇ ਬੱਚਿਆਂ ਨੂੰ ਰੋਟੀ ਖਵਾ ਲਵੇ ਜੀ। ਉਹੋ ਜੇ ਬਹੁਤ ਸਾਰੇ ਜਿਹੜੇ 10-10 ਹਜ਼ਾਰ ਦੇ ਕੇਸ ਸੀਗੇ ਉਹ ਕਰਵਾ ਕੇ ਉਹਨਾਂ ਵਿਧਵਾ ਭੈਣਾਂ ਨੂੰ ਦਵਾਏ। ਕਹਿਣ ਤੋਂ ਭਾਵ ਹੈ ਕਿ ਉਦੋਂ ਦੀ ਮਤਲਬ ਇੰਨੀ ਲਗਨ ਸੀ ਕੰਮ ਕਰਨ ਦੀ, ਉਹੀ ਜਿਹੜੀ ਲੋਕਾਂ ਦੀ ਕੀਤੀ ਹੋਈ ਸੇਵਾ ਸੀ ਉਹਨੇ ਲੋਕਾਂ ਨੇ ਮੇਰੇ 'ਤੇ ਇੰਨਾ ਜ਼ਿਆਦਾ ਵਿਸ਼ਵਾਸ ਕੀਤਾ ਕਿ ਭਾਵੇਂ ਮੈਂ ਵਿੱਚ 2007 ਦੇ ਵਿੱਚ ਇਲੈਕਸ਼ਨ ਨਹੀਂ ਲੜਿਆ, 2012 'ਚ ਮੈਂ ਆਜ਼ਾਦ ਇਲੈਕਸ਼ਨ ਲੜਿਆ ਤਾਂ ਵੀ ਲੋਕਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ। ਆਜ਼ਾਦ ਮੈਂ ਆਪਣੇ 2060 ਵੋਟ ਆਜ਼ਾਦ ਇਲੈਕਸ਼ਨ ਲੜ ਕੇ ਲਏ, ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਕਿ ਇਸਨੇ ਪਹਿਲੇ ਵੀ ਬਹੁਤ ਕੰਮ ਕੀਤਾ ਸੀ, ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਮਾਰਜਨ ਬਹੁਤ ਜ਼ਿਆਦਾ ਵੋਟਾਂ ਪਾਈਆਂ। ਚਲੋ ਮੇਰੀ ਬਦਕਿਸਮਤੀ ਸੀ ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਅਸੀਂ ਲੂਜ਼ ਕਰ ਗਏ। ਹੁਣ ਜੇ 2017 ਦੀ ਗੱਲ ਕਰੀਏ ਤਾਂ 2017 ਦੇ ਵਿੱਚ ਵੀ ਜਦੋਂ ਮੈਂ ਕੌਂਸਲਰ ਦਾ ਇਲੈਕਸ਼ਨ ਲੜਿਆ ਤਾਂ ਲੋਕਾਂ ਨੇ ਮੈਨੂੰ ਇੰਨਾ ਵੱਡਾ ਸਮਰਥਨ ਦਿੱਤਾ ਕਿ ਵੱਡੀ ਲੀਡ ਦੇ ਨਾਲ ਜਿਤਾ ਕੇ ਮੈਨੂੰ ਲੋਕਾਂ ਨੇ ਕੌਂਸਲਰ ਬਣਾ ਕੇ ਹਾਊਸ 'ਚ ਭੇਜਿਆ ਤਾਂ ਕਿ ਮੈਂ ਆਪਣੇ ਇਲਾਕੇ ਦੇ ਜਿਹੜੇ ਕੋਈ ਛੋਟੇ ਮੋਟੇ ਵਿਕਾਸ ਦੇ ਕੰਮ ਰਹਿ ਗਏ ਆ ਉਹ ਉੱਥੇ ਆਪਣੇ ਹਾਊਸ ਦੇ ਵਿੱਚ ਗੱਲ ਰੱਖ ਸਕਾਂ ਅਤੇ ਕੰਮ ਕਰਵਾ ਸਕਾਂ। ਸੋ ਅੱਜ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਸੇ ਤਰ੍ਹਾਂ ਕਾਇਮ ਹੈ ਜਿਵੇਂ 2002 'ਚ ਲੋਕਾਂ ਨੇ ਵਿਸ਼ਵਾਸ ਪਹਿਲੀ ਵਾਰੀ ਬਿਨਾਂ ਦੇਖੇ ਬਿਨਾਂ ਪਰਖੇ ਮੇਰੇ 'ਤੇ ਵਿਸ਼ਵਾਸ ਕਰਕੇ ਇੱਕ ਜ਼ਬਾਨ ਦੇ ਸਿਰ 'ਤੇ ਵਿਸ਼ਵਾਸ ਕੀਤਾ ਸੀ, ਮੌਕਾ ਦਿੱਤਾ ਅਤੇ ਅੱਜ ਉਹ ਲੋਕਾਂ ਦਾ ਵਿਸ਼ਵਾਸ ਕਾਇਮ ਹੈ। ਸੋਨੀਆ ਜੀ, ਅੱਜ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਸੁਣ ਰਹੇ ਨੇ, ਮੈਂ ਚਾਹਾਂਗਾ ਉਹਨਾਂ ਨੂੰ ਜ਼ਰੂਰ ਇੱਕ ਇਹ ਪ੍ਰਕਿਰਿਆ ਦੱਸ ਦਿਓ ਕਿ ਜੇ ਕੋਈ ਵਿਧਵਾ ਔਰਤ ਹੈ ਜਾਂ ਕੋਈ ਹੋਰ ਜੇ ਪੈਨਸ਼ਨ ਬੁਢਾਪਾ ਹੈ ਉਹ ਲੋਕ ਕੀ ਕਰਨ ਕਿ ਜਿਹਦੇ ਨਾਲ ਉਹਨਾਂ ਨੂੰ ਖੱਜਲ ਖੁਆਰ ਨਾ ਆਉਣਾ ਪਵੇ, ਇਹਦੀ ਪ੍ਰਕਿਰਿਆ ਕੀ ਹੈ ਉਹ ਜਿਹੜਾ ਡਿਟੇਲ 'ਚ ਸਾਡੇ ਦਰਸ਼ਨ ਜ਼ਰੂਰ ਦੱਸੋ। ਅਰੋੜਾ ਜੀ, ਇਸ ਤਰ੍ਹਾਂ ਹੈ ਕਿ ਇੱਕ ਸਰਕਾਰ ਨੇ ਹੁਣ ਜਿਹੜਾ ਇਹ ਪੈਨਸ਼ਨ ਵਾਲਾ ਜਿਹੜਾ ਪ੍ਰੋਸੈਸ ਹੈ ਇਹ ਔਨਲਾਈਨ ਦਫ਼ਤਰਾਂ ਦੇ ਵਿੱਚ ਕੰਮ ਭੇਜ ਦਿੱਤਾ ਤਾਂ ਕਿ ਲੋਕਾਂ ਨੂੰ ਕਿਤੇ ਇੱਧਰ ਉੱਧਰ ਖੱਜਲ ਖਰਾਬ ਨਾ ਹੋਣਾ ਪਵੇ। ਸੇਵਾ ਕੇਂਦਰ ਦੇ ਵਿੱਚ ਲੋਕ ਜਾਣ, ਉੱਥੋਂ ਆਪਣਾ ਫਾਰਮ ਲੈਣ, ਉਹਦੇ ਨਾਲ ਆਪਣੀ ਜਿਹੜੀ ਉਹਨਾਂ ਦੀ ਕੈਟੇਗਰੀ ਹੈ, ਜੇ ਬੁਢਾਪਾ ਹੈ, ਵਿਧਵਾ ਹੈ ਜਾਂ ਆਸ਼ਰਿਤ ਬੱਚੇ ਦੀ ਜਾਂ ਅਪੰਗ ਬੱਚੇ ਦੀ ਹੈ, ਜਿਹੜੇ ਜਿਹੜੇ ਡਾਕੂਮੈਂਟਸ ਉਹਦੇ ਉੱਤੇ ਲਿਖੇ ਹੋਏ ਨੇ ਉਹ ਨਾਲ ਅਟੈਚ ਕਰਨ, ਉੱਥੇ ਆਪਣੀ ਫੋਟੋ ਕਰਾ ਕੇ ਅਤੇ ਆਪਣੀ ਸਲਿੱਪ ਲੈਣ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਉਹ ਕੇਸ ਅਪਰੂਵ ਹੋ ਜਾਣਾ ਅਤੇ ਉਹਨਾਂ ਦੇ ਫੋਨ ਦੇ ਉੱਤੇ ਆਟੋਮੈਟਿਕਲੀ ਮੈਸੇਜ ਆ ਜਾਣਾ ਕਿ ਯੂਅਰ ਕੇਸ ਹੈਜ਼ ਬੀਨ ਰਜਿਸਟਰਡ ਐਂਡ ਅਪਰੂਵਡ। ਜਦੋਂ ਉਹਨਾਂ ਦਾ ਕੇਸ ਅਪਰੂਵ ਹੋ ਗਿਆ ਤਾਂ ਲਾਭਪਾਤਰੀ ਨੂੰ ਫੋਨ ਆ ਜਾਣਾ ਕਿ ਤੁਸੀਂ ਆ ਕੇ ਆਪਣੀ ਚਿੱਠੀ ਲੈ ਜਾਓ ਜੀ। ਸਰਕਾਰ ਨੇ ਬਹੁਤ ਸਹੂਲਤ ਦਿੱਤੀ ਲੋਕਾਂ ਨੂੰ, ਪਰ ਕਈ ਲੋਕ ਹਾਲੇ ਵੀ ਵਿਚਾਰੇ ਅੱਜ ਵੀ ਜਾਗਰੂਕ ਨਹੀਂ ਹੈ, ਗੁੰਮਰਾਹ ਹੋ ਜਾਂਦੇ ਨੇ, ਇੱਧਰ ਉੱਧਰ ਵਿਚਾਰੇ ਭਟਕਦੇ ਰਹਿੰਦੇ ਨੇ ਜੀ ਜੀ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਾਂਗੀ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਉਹ ਸੇਵਾ ਕੇਂਦਰ ਜ਼ਰੂਰ ਇੱਕ ਵਾਰ ਜਾਣ, ਕਿਉਂਕਿ ਸੇਵਾ ਕੇਂਦਰ ਸਰਕਾਰ ਨੇ ਲੋਕਾਂ ਦੀ ਸਹੂਲਤ ਲਈ ਬਣਾਏ ਆ ਜੀ। ਸੇਵਾ ਕੇਂਦਰ ਜਾ ਕੇ ਸਿੰਪਲ ਜਿਹਾ ਪ੍ਰੋਸੈਸ ਹੈਗਾ ਉਹਨੂੰ ਫੋਲੋ ਕਰਕੇ ਆਪਣੀ ਪੈਨਸ਼ਨ ਲਗਵਾ ਸਕਦੇ। ਹੁਣ ਅਸੀਂ ਗੱਲ ਕਰਾਂਗੇ ਇੱਕ ਕਰੰਟ ਮੁੱਦੇ ਦੇ ਉੱਤੇ ਜੀ। 3 ਮੈਂਬਰੀ ਕਮੇਟੀ ਬਣੀ ਪੰਜਾਬ ਦੇ ਵਿੱਚ, ਹਾਂਜੀ, ਪੰਜਾਬ ਵਾਸਤੇ ਬਣੀ, ਪੰਜਾਬ ਦੀ ਕਾਂਗਰਸ ਜਿਹੜੀ ਆਪਸੀ ਲੜਾਈ 'ਚ ਇਸ ਵੇਲੇ ਨਿਕਲ ਰਹੀ ਹੈ ਆਪਸੀ ਕਲਹਿ ਦੇ ਵਿੱਚ, ਕੀ ਲੱਗਦਾ ਕਿਉਂ ਲੋੜ ਪਈ, ਕਿਉਂ ਇਹ ਕਾਂਗਰਸੀ ਆਪਸ 'ਚ ਲੜਦੇ ਰਹਿੰਦੇ ਨੇ, ਕੀ ਕਾਰਨ ਹੈ ਕਿ ਕੋਈ ਕਾਂਗਰਸੀਆਂ 'ਚ ਜਿਸ ਤਰ੍ਹਾਂ ਚਰਚਾ ਵਿੱਚ ਸੀਟ ਦੀ ਭੁੱਖ ਹੁੰਦੀ ਹੈ, ਕੁਰਸੀ ਦੀ ਲਾਲਸਾ ਹੁੰਦੀ ਹੈ, ਉਹ ਕਾਂਗਰਸੀ ਨੇਤਾਵਾਂ 'ਚ ਨਹੀਂ ਜਾ ਰਹੀ, ਕੀ ਕਾਰਨ ਹੈ? ਅਰੋੜਾ ਜੀ, ਗੱਲ ਹੈ ਕਿ ਇੱਥੇ ਇੱਕ ਪਰਿਵਾਰ ਹੈ ਜੀ, ਪਰਿਵਾਰ ਦੇ ਵਿੱਚ ਜਦੋਂ 4 ਭਾਂਡੇ ਹੁੰਦੇ ਖੜਕਦੇ ਆ ਜੀ, ਹਰ ਬੰਦੇ ਦੀ ਨੇਚਰ ਅਲੱਗ ਹੁੰਦੀ ਹੈ। ਮੈਂ ਆਪਣੇ ਵਿਊ ਤੋਂ ਦੇਖਦੀ, ਆਪਣੇ ਐਂਗਲ ਤੋਂ ਦੇਖਦੀ ਹਾਂ ਕਿ ਮੇਰੇ ਲਈ ਕੀ ਚੰਗਾ, ਤੁਸੀਂ ਆਪਣੇ ਐਂਗਲ ਤੋਂ ਦੇਖਦੇ ਹੋ ਜੀ। ਹਰ ਬੰਦਾ ਆਪਣੇ ਐਂਗਲ ਦੀ ਗੱਲ ਤੋਂ ਵੇਖ ਕੇ ਗੱਲ ਕਰਦਾ ਕਿ ਇਹ ਮੇਰੇ ਲਈ ਚੰਗਾ, ਮੈਨੂੰ ਇਹਦੀ ਮੰਗ ਕਰਨੀ ਚਾਹੀਦੀ ਹੈ। ਲੇਕਿਨ ਪਾਰਟੀ ਨੇ ਉਹ ਦੇਖਣਾ ਹੈ, ਪਾਰਟੀ ਨੇ ਉਹ ਕਰਨਾ ਜੋ ਸਾਰਿਆਂ ਦੀ ਭਲਾਈ ਲਈ ਹੈ ਜੀ। ਸੋ ਜਿਹੜੀ ਇਹ ਛੋਟੀ ਮੋਟੀ ਕੋਈ ਅੰਦਰੂਨੀ ਕਲਾ ਹੈ ਉਹ ਸਾਡੇ ਉੱਪਰ ਜਿਹੜੀ 3 ਮੈਂਬਰੀ ਕਮੇਟੀ ਬਣਾਈ ਹੈ ਉਹ ਅੰਦਰ ਬੈਠ ਕੇ ਸਾਰਾ ਇਸ ਨੂੰ ਸੋਲਵ ਕਰ ਰਹੀ ਹੈ ਔਰ ਕਰੇਗੀ, ਛੇਤੀ ਸੋਲਵ ਕਰ। ਪਰ ਮੁੱਦੇ ਬਹੁਤ ਵੱਡੇ, ਬੇਅਦਬੀ ਕਾਂਡ ਹੋ ਗਿਆ, ਨਸ਼ਾ ਮਾਫੀਆ ਹੋ ਗਿਆ, ਕੇਬਲ ਮਾਫੀਆ ਹੋ ਗਿਆ, ਹੋਰ ਇਹੋ ਜਿਹੇ ਕਈ ਮੁੱਦੇ ਨੇ ਜਿਹਦੇ ਵਿੱਚ ਸਿੱਧੂ ਸਾਹਿਬ ਖੁੱਲ੍ਹ ਕੇ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਹੈ ਉਹ ਇਹਨੂੰ ਠੀਕ ਤਰ੍ਹਾਂ ਹੱਲ ਨਹੀਂ ਕਰ ਸਕੀ। ਗੱਲ ਹੈ ਜੀ, ਜਿਹੜੀ ਗੱਲ ਤੁਸੀਂ ਮੁੱਦਿਆਂ ਦੀ ਕਰ ਰਹੇ ਹੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਲੇਕਿਨ ਜਦੋਂ ਸਰਕਾਰ ਬਣੀ ਹੈ, ਸਾਡੀ ਸਰਕਾਰ ਨੇ ਇਹਦੇ 'ਤੇ ਕੰਮ ਕੀਤਾ ਜੀ, ਨਸ਼ਿਆਂ 'ਤੇ ਨੱਥ ਪਾਈ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਰੇਤ ਮਾਫੀਆ ਜਾਂ ਹੋਰ ਭੂ ਮਾਫੀਆ, ਇਹਨਾਂ 'ਤੇ ਕੰਮ ਕੀਤਾ ਔਰ ਕਾਫੀ ਹੱਦ ਤੱਕ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਬੇਅਦਬੀ ਦੇ ਮਾਮਲੇ 'ਚ ਦੋਸ਼ੀ ਹਾਲੇ ਤੱਕ ਜਿਹੜੇ ਉਹ ਸਿੱਟ ਬਣਾਤੀ ਦੁਬਾਰਾ ਉਹਨਾਂ ਨੇ, ਉਹ ਅੱਜ 'ਚ ਆਪਣਾ ਕੰਮ ਕਰ ਰਹੀ ਹੈ, ਜਿਹੜਾ ਕੰਮ ਸਿੱਟ ਨੇ ਕਰਨਾ ਉਹ ਨਾ ਤੁਸੀਂ ਕਰਨਾ ਨਾ ਅਸੀਂ ਕਰਨਾ, ਉਹ ਉਹਨਾਂ ਨੇ ਆਪਣੀ ਰਿਪੋਰਟ ਦੇਣੀ ਹੈ ਉਹਦੇ ਬਿਹਾਫ 'ਤੇ। ਪਰ ਵਿਰੋਧੀ ਤਾਂ ਅੱਜ ਵੀ ਕਹਿ ਰਹੇ ਨੇ ਕਿ ਕਾਂਗਰਸ ਫੇਲ ਰਹੀ ਹੈ ਇਸ ਮਾਮਲੇ 'ਚ।
ਵਿਰੋਧੀਆਂ ਕੋਲ ਕੋਈ ਹੋਰ ਮੁੱਦਾ ਨਹੀਂ ਹੈ ਨਾ, ਉਹਨਾਂ ਕੋਲ ਹੋਰ ਕੋਈ ਗੱਲ ਨਹੀਂ ਹੈ, ਉਹਨਾਂ ਨੇ ਇਹੋ ਹੀ ਕਹਿਣਾ ਹੈ ਕਿ ਕੰਮ ਨਹੀਂ ਕਰ ਰਹੇ, ਜਦ ਕਿ ਇਹਨਾਂ ਦੀ ਦੇਣ ਹੈ। ਬਰਗਾੜੀ ਕਾਂਡ ਕਿਹਦੀ ਦੇਣ ਹੈ? ਇਹਨਾਂ ਦੀ ਦੇਣ ਹੈ, ਇਹਨਾਂ ਦੀ ਇਹਨਾਂ ਦੀ ਦੇਣ ਹੈ। ਜੇ ਇਹਨਾਂ ਨੇ ਇਹ ਕੀਤਾ ਤੇ ਇਹਨਾਂ ਦੀਆਂ ਕੀਤੀਆਂ ਸਾਨੂੰ ਭੁਗਤਣੀਆਂ ਪੈ ਰਹੀਆਂ ਜੀ। ਇਹਨਾਂ ਨੇ ਇਹ ਕਾਰਗੁਜ਼ਾਰੀ, ਇਹਨਾਂ ਦੀ ਘਟੀਆ ਕਾਰਗੁਜ਼ਾਰੀ, ਘਟੀਆ ਇਹਨਾਂ ਦੀ ਦੂਸ਼ਣਬਾਜ਼ੀ, ਘਟੀਆ ਇਹਨਾਂ ਦੇ ਜਿਹੜੇ ਗੱਲਾਂ ਨੇ ਜਿਹੜੀਆਂ ਦਿੰਦੇ ਨੇ, ਬਿਆਨ ਦਿੰਦੇ ਨੇ, ਉਹਨਾਂ ਦੇ ਭੁਗਤਣੇ ਤੇ ਸਾਨੂੰ ਪੈ ਰਹੇ ਨੇ ਅੱਜ। ਪਰ ਉਹ ਕਾਂਗਰਸ ਸਰਕਾਰ ਬਣਨ ਤੋਂ ਪਹਿਲੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਨੂੰ ਹੱਥ ਰੱਖ ਕੇ ਜਿਹੜਾ ਇੱਕ ਸੰਬੰਧ ਖਾਈ ਸੀ, ਅੱਜ ਲੋਕ ਆਸ਼ਾ ਕਰਕੇ ਬੈਠੇ ਸੀ ਕਿ ਉਹਦੇ 'ਚ ਦੋਸ਼ੀ ਗ੍ਰਿਫਤਾਰ ਹੋਣਗੇ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਲੋਕਾਂ ਨੇ ਸਾਡੇ ਕੋਲ ਬੜੀਆਂ ਉਮੀਦਾਂ ਰੱਖੀਆਂ ਸੀ ਜੀ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਕੈਪਟਨ ਸਾਹਿਬ ਨੇ ਇਹ ਨਹੀਂ ਕਿਹਾ ਕਿ ਮੈਂ ਨਹੀਂ ਕਰਨਾ, ਉਹਨਾਂ ਨੇ ਸਿੱਟ ਬਿਠਾਤੀ, ਉਹ ਆਪਣਾ ਕੰਮ ਕਰ ਰਹੀ ਹੈ। ਇਹ ਕੋਈ ਇੱਕ ਦਿਨ ਦਾ ਤੇ ਕੰਮ ਹੁੰਦਾ ਨਹੀਂ, ਲੰਬੇ ਕੰਮ ਨੇ, ਜਾਂਚ ਹੁੰਦੀ ਹੈ, ਸਾਰੇ ਪਹਿਲੂਆਂ ਤੇ ਵਿਚਾਰ ਕਰਕੇ ਫਿਰ ਹੀ ਉਹਦਾ ਸਿੱਟਾ ਨਿਕਲਦਾ। ਬਾਕੀ ਕਹਿਣ ਨੂੰ ਤੇ ਕੋਈ ਜੋ ਮਰਜ਼ੀ ਕਹੀ ਜਾਵੇ, ਲੇਕਿਨ ਜਿਹੜਾ ਬੰਦਾ ਜਿਸ ਸੀਟ ਤੇ ਬੈਠਦਾ ਉਹਨੂੰ ਪਤਾ ਹੁੰਦਾ ਕਿ ਮੈਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ। ਸਿੱਧੂ ਸਾਹਿਬ ਨੂੰ ਮਨਾ ਲਿਆ ਜਾਏਗਾ? ਬਿਲਕੁਲ ਮਨਾ ਲਿਆ ਜਾਏਗਾ। ਸਿੱਧੂ ਸਾਹਿਬ ਸਾਡੇ ਪਰਿਵਾਰ ਦਾ ਅੰਗ ਨੇ, ਸਾਡੇ ਤੋਂ ਵੱਖ ਨਹੀਂ ਆ, ਬਿਲਕੁਲ ਮਨਾ ਲਿਆ। ਤੁਹਾਡੀਆਂ ਵੀ ਦੂਰੀ ਸਿੱਧੂ ਸਾਹਿਬ ਨਾਲ ਬਹੁਤ ਰਹੀ ਹੈ, ਸਿੱਧੂ ਪਰਿਵਾਰ ਨਾਲ ਰਹੀ ਹੈ। ਤੁਸੀਂ ਜਦੋਂ ਜਿਸ ਹਲਕੇ 'ਚ ਰਹਿੰਦੇ ਹੋ ਉੱਥੋਂ ਸਿੱਧੂ ਸਾਹਿਬ MLA ਨੇ, ਔਰ ਇਹ ਤਾਂ ਮਤਲਬ ਤੁਸੀਂ ਮੰਨੋ ਭਾਵੇਂ ਨਾ ਮੰਨੋ, ਗੱਲ ਤਾਂ ਸਾਫ਼ ਹੈ ਕਿ ਤੁਸੀਂ ਵੀ ਉਸ ਪਰਿਵਾਰ ਤੋਂ ਦੂਰ ਰਹੇ ਹੋ ਰਾਜਨੀਤਿਕ ਤੌਰ 'ਤੇ। ਅਰੋੜਾ ਜੀ, ਗੱਲ ਹੈ ਕਿ ਇਹ ਤੁਹਾਡਾ ਪੱਤਰਕਾਰ ਭਾਈਚਾਰਾ ਜਿਹੜਾ ਇਹੋ ਹੀ ਇਸ ਗੱਲ ਨੂੰ ਚੁੱਕਦਾ। ਤੁਹਾਨੂੰ ਮੇਰੀ ਗੱਲ ਸ਼ਾਇਦ ਗੁੱਸਾ ਲੱਗੇਗਾ, ਪਰ ਇਹ ਵੈ ਕਿ ਇਹ ਪੱਤਰਕਾਰ ਹੀ ਹਮੇਸ਼ਾ ਕਹਿੰਦੇ ਆ ਕਿ ਤੁਹਾਡੀਆਂ ਸਿੱਧੂ ਸਾਹਿਬ ਨਾਲ ਦੂਰੀਆਂ, ਲੇਕਿਨ ਉਹ ਮੇਰੇ MLA ਆ, ਮੇਰੇ ਸਤਿਕਾਰਯੋਗ ਹੈ, ਉਹ ਸਾਡੇ ਕਾਂਗਰਸ ਪਰਿਵਾਰ ਦਾ ਅੰਗ ਹੈ। ਮੇਰੀ ਉਹਨਾਂ ਨਾਲ ਕਿਸੇ ਵੀ ਲੀਡਰ ਨਾਲ, ਕਿਸੇ ਵਰਕਰ ਨਾਲ, ਕਿਸੇ ਕਾਂਗਰਸ ਪਾਰਟੀ ਦੇ ਸਾਥੀ ਨਾਲ ਕੋਈ ਮਤਭੇਦ ਨਹੀਂ। ਕਦੀ ਤੁਸੀਂ ਮੇਰੇ ਵੱਲੋਂ ਦੇਖਿਆ ਸੁਣਿਆ ਹੋਏਗਾ ਕਿ ਮੈਂ ਕਿਸੇ ਦੇ ਵਰਖਿਲਾਫ਼ ਕੋਈ ਬਿਆਨ ਲਵਾਇਆ? ਕਿਸੇ ਵਰਖਿਲਾਫ਼ ਲੋਕਾਂ ਦਾ ਕੀ ਹੈ? ਲੋਕ ਤਾਂ ਬੜਾ ਕੁਛ ਕਹਿੰਦੇ ਆ, ਲੋਕ ਤਾਂ ਮੈਨੂੰ ਕਹਿ ਜਾਂਦੇ ਨੇ ਬੜਾ ਕੁਛ, ਪਰ ਮੈਂ ਲੋਕਾਂ ਦੀ ਗੱਲ ਸੱਚ ਥੋੜਾ ਮੰਨ ਲੈਂਦੀ। ਕਹਿੰਦੇ ਸੋਨੀਆ ਜੀ ਜਿਹੜੇ ਨੇ ਉਹ ਸਿੱਧੂ ਸਾਹਿਬ ਦੇ ਨਿਵਾਸ 'ਚ ਨਹੀਂ ਜਾਂਦੇ। ਗੱਲ ਹੈ ਜੀ, ਨਿਵਾਸ 'ਚ ਜਾਣ ਨਾਲ ਕੋਈ ਵੱਖਰਾ ਨਹੀਂ ਕੁਛ ਹੋ ਜਾਣਾ। ਜਿੱਥੇ ਮੈਨੂੰ ਸਿੱਧੂ ਸਾਹਿਬ ਨਾਲ ਕੋਈ ਗੱਲ ਕਰਨ ਦੀ ਲੋੜ ਪੈਂਦੀ ਮੈਂ ਫੋਨ ਤੇ ਕਰ ਲੈਂਦੀ ਹਾਂ, ਮੈਡਮ ਸਿੱਧੂ ਨਾਲ ਕਰ ਲੈਂਦੀ ਹਾਂ, ਇਹੋ ਜੀ ਕੋਈ ਗੱਲ ਨਹੀਂ। ਲੋਕਾਂ ਦੇ ਆਪਣੇ ਘਰ ਬੈਠੇ ਰਾਜਨੀਤਿਕ ਦੂਰੀਆਂ ਨਹੀਂ ਹੈ, ਮੇਰੀ ਕੋਈ ਰਾਜਨੀਤਿਕ ਦੂਰੀ ਕਿਸੇ ਨਾਲ ਵੀ ਨਹੀਂ ਹੈ। ਉਹ ਮੇਰੇ ਸਤਿਕਾਰਯੋਗ ਨੇ, ਮੇਰੇ MLA ਹੈ, ਸਾਡੇ ਕਾਂਗਰਸ ਪਾਰਟੀ ਦਾ ਇੱਕ ਅੰਗ ਨੇ। ਲੇਕਿਨ ਇਹ ਜਿਹੜੀਆਂ ਗੱਲਾਂ ਕੁਛ ਪੱਤਰਕਾਰਾਂ ਵੱਲੋਂ, ਕੁਛ ਆਮ ਲੋਕਾਂ ਵੱਲੋਂ ਐਵੇਂ ਹੀ ਭਰਮ ਭੁਲੇਖੇ ਪਾ ਕੇ ਲੋਕਾਂ 'ਚ ਫੈਲਾਈਆਂ ਜਾਂਦੀਆਂ ਕਿ ਮੈਡਮ ਸੋਨੀਆ ਦੀ ਦੂਰੀ ਹੈ ਇੱਦਾਂ ਉੱਦਾਂ, ਕੋਈ ਗੱਲ ਨਹੀਂ ਜੀ। ਮੈਡਮ, ਦੋ ਵਾਰ ਕੌਂਸਲਰ ਰਹੇ ਹੋ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਹੋ, ਕਿਉਂਕਿ ਇਤਿਹਾਸ ਵੱਲ ਦੇਖੀਏ ਤਾਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਕਈ ਪ੍ਰਧਾਨ MLA ਬਣੇ ਨੇ। ਜੈਇੰਦਰ ਸਿੰਘ ਜੀ ਦੀ ਬੇਲੀ ਉਹ ਪ੍ਰਧਾਨ ਰਹੇ MLA ਬਣੇ, ਪ੍ਰਿਥੀਪਾਲ ਜੀ ਪ੍ਰਧਾਨ ਰਹੇ MLA ਬਣੇ, ਪ੍ਰੋਫੈਸਰ ਦਰਬਾਰੀ ਲਾਲ ਜੀ, ਜੁਗਲ ਜੀ। ਸੋ ਕਦੀ ਆਪਣੇ ਅੰਦਰ ਇੱਕ ਸਵਾਰਥ ਕਹਿ ਲਓ, ਲਾਲਚ ਕਹਿ ਲਓ, ਸੋਚ ਕਹਿ ਲਓ, ਆਸ਼ਾ ਕਹਿ ਲਓ, ਜਾਗੀ ਹੈ ਕਿ ਮੈਂ ਵੀ MLA ਬਣਾਂਗੀ? ਅਰੋੜਾ ਜੀ, ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਡੀ ਇਹ ਗੱਲ ਜਿਹੜੀ ਹੈ ਨਾ, ਇਹਦਾ ਜਵਾਬ ਦੇਵਾਂਗੀ ਕਿ ਮੈਨੂੰ ਕੋਈ ਲਾਲਚ ਨਹੀਂ ਕਿ ਮੈਂ MLA ਬਣਾ ਤੇ ਜਾ ਕੇ ਵਿਧਾਨ ਸਭਾ 'ਚ ਬੈਠਾ। ਮੇਰਾ ਇੱਕ ਏਮ ਹੈ ਸਿਰਫ ਲੋਕਾਂ ਦੀ ਸੇਵਾ ਕਰਨਾ, ਸਿਰਫ ਤੇ ਸਿਰਫ ਸੇਵਾ, ਚਾਹੇ ਉਹ ਕਿਸੇ ਰੂਪ 'ਚ ਕਰਾਂ, ਚਾਹੇ ਮਹਿਲਾ ਕਾਂਗਰਸ ਦੀ ਪ੍ਰਧਾਨ ਬਣੀ ਆ, ਚਾਹੇ ਕੌਂਸਲਰ ਬਣੀ ਆ, ਚਾਹੇ ਜ਼ਿਲ੍ਹਾ ਪ੍ਰਧਾਨ ਬਣੀ ਆ, ਬਾਕੀ ਜਿੱਥੇ ਪਾਰਟੀ ਮੇਰੀ ਜ਼ਿੰਮੇਵਾਰੀ ਲਾਏਗੀ, ਚਾਹੇ ਉਹ ਆਪਣੇ ਸ਼ਹਿਰ 'ਚ ਲਾਵੇ, ਸ਼ਹਿਰ ਤੋਂ ਬਾਹਰ ਲਾਵੇ, ਮੈਂ ਸੇਵਾ ਦੇ ਮਕਸਦ ਦੇ ਨਾਲ ਕੰਮ ਕਰ ਰਹੀ ਹਾਂ। ਅੱਜ ਵੀ ਜੇ ਕਰ ਰਹੀ ਹਾਂ, ਤੁਸੀਂ ਅੱਜ ਵੀ ਦੇਖ ਲਓ, ਅੱਜ ਵੀ ਮੈਂ ਆਪਣੇ ਦਫ਼ਤਰ ਦੇ ਵਿੱਚ ਰੂਟੀਨ 'ਚ ਬੈਠਦੀ ਹਾਂ, ਲੋਕਾਂ ਦੇ ਨਾਲ ਉਹਨਾਂ ਨੂੰ ਮਿਲਦੀ ਹਾਂ, ਗੱਲਬਾਤ ਕਰਦੀ ਹਾਂ, ਉਹਨਾਂ ਦੇ ਆਪ ਅੱਜ ਦੀ ਡੇਟ 'ਚ ਵੀ ਮੈਂ ਲੋਕਾਂ ਦੇ ਫਾਰਮ ਜਿਹੜੇ ਆਪ ਭਰ ਕੇ ਉਹਨਾਂ ਦੇ ਕੰਮ ਕਰਾਉਂਦੀ ਹਾਂ। ਮੈਨੂੰ ਕੋਈ ਲਾਲਚ ਨਹੀਂ ਕਿਸੇ ਤਰ੍ਹਾਂ ਦਾ, ਜੇ ਬਾਕੀ ਜੇ ਪਾਰਟੀ ਮੇਰੀ ਜਿੱਥੇ ਵੀ ਕਿਸੇ ਤਰ੍ਹਾਂ ਦੀ ਸੇਵਾ ਲਾਏਗੀ ਉਹ ਮੈਂ ਕਰਾਂਗੀ। ਨਹੀਂ, ਇੱਛਾ ਹੈ MLA ਬਣਨ ਦੀ? ਦੇਖੋ, ਮੇਰੀ ਕੋਈ ਇੱਛਾ ਨਹੀਂ MLA ਬਣਨ ਦੀ ਜੀ, ਮੇਰੀ ਇੱਛਾ ਸਿਰਫ ਸੇਵਾ ਕਰਨ ਦੀ ਹੈ। ਜਿੱਥੇ ਵੀ ਮੇਰੀ ਡਿਊਟੀ ਹਾਈ ਕਮਾਨ ਲਾਏਗੀ, ਉਹ ਮੈਂ ਇੱਕ ਪਾਰਟੀ ਦਾ ਸੇਵਾਦਾਰ ਬਣ ਕੇ, ਪਾਰਟੀ ਦੀ ਵਫਾਦਾਰ ਬਣ ਕੇ, ਅੱਜ ਤੱਕ ਵੀ ਵਫਾਦਾਰ ਆ, ਅੱਗੇ ਵੀ ਪਾਰਟੀ ਦੀ ਵਫਾਦਾਰ ਬਣ ਕੇ ਜਿੱਥੇ ਮਰਜ਼ੀ ਡਿਊਟੀ ਲਾ ਦੇਣ। ਡਿਊਟੀ ਤੇ ਪਾਰਟੀ ਲਗਾਏਗੀ, ਲੇਕਿਨ ਕੋਈ ਹੁੰਦਾ ਨਾ, ਮੈਂ ਅਗਰ MLA ਬਣਨਾ ਤਾਂ ਫਲਾਣੀ ਹਲਕਾ, ਫਲਾਣੀ ਕੌਂਸਟੀਚੁਐਂਸੀ ਮਿਹਨਤ ਕਰਾਂ, ਉੱਥੇ ਮੈਂ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਂ, ਪਾਰਟੀ ਤੇ ਤੁਹਾਨੂੰ ਟਿਕਟ ਦੇ ਸਕਦੀ ਹੈ, ਪਰ ਤੁਸੀਂ ਹਲਕਾ ਕਿਹੜਾ ਚੁਣਿਆ ਅੱਜ ਦਿਨ ਤੱਕ? ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਕੋਈ ਹਲਕੇ ਦੀ ਮੈਂ ਕੋਈ ਸੋਚ ਹੀ ਨਹੀਂ ਰੱਖੀ ਜੀ, ਕੋਈ ਸੋਚ ਨਹੀਂ ਮੇਰੀ ਕਿ ਮੈਂ ਇੱਥੋਂ ਲੜਨਾ ਉੱਥੋਂ ਲੜਨਾ, ਮੈਂ ਤੇ ਕੰਮ ਕਰਨਾ, ਚਾਹੇ ਮੈਨੂੰ ਜੇ ਇੱਥੇ ਆ ਮੈਂ, ਇਹ ਵੀ ਸਾਡਾ ਕਾਂਗਰਸ ਦਾ ਪਰਿਵਾਰ ਹੈ, ਕਿਤੇ ਸ਼ਹਿਰੋਂ ਬਾਹਰ ਸੇਵਾ ਲਾ ਦਿੰਦੇ ਆ ਤੇ ਉਹ ਵੀ ਕਾਂਗਰਸ ਦਾ ਪਰਿਵਾਰ ਹੈ, ਇੱਥੋਂ ਚੱਕ ਕੇ ਕਿਸੇ ਹੋਰ ਦੂਜੇ ਜ਼ਿਲ੍ਹੇ 'ਚ ਭੇਜ ਦਿੰਦੇ ਵੀ ਇੱਥੇ ਤੁਸੀਂ ਸੇਵਾ ਕਰੋ ਤੇ ਆਪਾਂ ਉੱਥੇ ਵੀ ਕਾਂਗਰਸ ਪਰਿਵਾਰ 'ਚ ਕਰ ਲਾਂਗੇ। ਯਾਨੀ ਕਿ ਪਾਰਟੀ ਨੂੰ ਪਰਿਵਾਰ ਸਮਝਦੇ? ਬਿਲਕੁਲ, ਪਾਰਟੀ ਮੇਰਾ ਪਰਿਵਾਰ ਹੈ, ਪਾਰਟੀ ਮੇਰੀ ਸੁਪਰੀਮ ਹੈ, ਸਭ ਤੋਂ ਪਹਿਲੇ ਮੇਰੀ ਪਾਰਟੀ ਮੇਰਾ ਸਭ ਕੁਝ ਹੈ। ਜੇ ਮੈਂ ਕੰਮ ਕਰਨਾ ਤੇ ਪਾਰਟੀ ਲਈ ਕਰਨਾ, ਨਿਰਸਵਾਰਥ ਹੋ ਕੇ ਕਰਨਾ। ਕੋਈ ਆਖਰੀ ਇੱਛਾ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ, ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ,
जी वो तुहाड़ी एक आखिरी राजनीतिक इच्छा, की राजनीतिक इच्छा दिमाग च है, की चाहते हो कि यह चीज़ मैं मिल जाए तो मैं फिर समझांगी कि मैं संतुष्ट हाँ। अरोड़ा जी, इस तरह है कि तुहानू मैं दसदा अपना राजनीतिक सफ़र कि मैं जिस तरह एक सेवादार के तौर पर सोशल वर्किंग करके जी वख वख अहुदियां ते रह के काउंसलर बन के काम किया, अज जिला कांग्रेस कमेटी शहरी की प्रधान बनी हाँ। जिस दिन मैं शहरी कांग्रेस कमेटी की प्रधान बनाया गया सी, ते मैं बड़े लोगों ने आके कहा कि बड़ी वड्डी तुहाडी जिम्मेवारी है, ये निभानी कोई सौखी नहीं है। जी तो मैं उन्होंने एको गल कही सी, मैं क्या जे मैं पार्टी ने जिम्मेवारी सौंपी है तो कुछ वेख के सौंपी है, और मैं तुहानू ये विश्वास दवानी है कि मैं अपनी जिहड़ी जिम्मेवारी है बड़ी ईमानदारी दे नाल निभावांगी। सो अज 2 साल का समा हो गया, 2 सालों दे विच जो कुछ मैं वध तो वध पार्टी दे लई कर सकदी हां कर सकदी ओह कर रही हां। जिस तरह दियां वी पार्टी वल्लों कोई भी समय समय ते सानू जे कोई स्कीमां लोकां वास्ते कांग्रेस पार्टी वल्लों भेजियां जांदियां, ओह कांग्रेस भवन दे विच वखरे वखरे कैंप लवा के लोकां दी उत्थे तक पहुँच हुई है, लोगों ने अपने काम कराए हैं, चाहे आप नीले कार्डा की गल कर लीए, पेंशन की गल कर लीए, पिछे कोविड का समा जिहड़ा कितना भयानक समा आया जी उस दे दौरान भी असी इत्थे लोगों को राशन काफ़ी वड्डी गिनती दे विच लोगों को इत्थे राशन वंडिया, और अपना हर तरह की जिहड़ी एक्टिविटी है वो इस दफ्तर दे विच बैठ के की है। तो यही सोच लैके मैं चल रही हूँ कि मैं जेकर पार्टी मैं होर भी इस तो वधिया वड्डी जिम्मेवारी दिंदी तो उन्होंने भी मैं इस तरह बिल्कुल निस्वार्थ होकर सेवा भावना के नाल उसनू वध होर भी चंगे तरीके नाल वधिया काम कर सकूं। धन्यवाद, तुहाडा बहुत बहुत शुक्रिया, तुसीं अपना कीमती समय कढ़िया साडे स्टूडियो विच आए। मैं अपने वालों और अपनी पूरी पब्लिक दिलासा की टीम वालों तुहाडा बहुत बहुत आभारी हाँ। मैं पब्लिक दिलासा की समुची टीम का भी बहुत धन्यवाद करती हाँ कि जिन्होंने अज मैं समा दिता ता कि मैं तुहाडे चैनल के माध्यम राही सारे शहर वासियों के रूबरू हो सकां। धन्यवाद दोस्तों, जिस तरह की सोनिया जी की गल्लां तुसीं सुनियां, कांग्रेस नूं अपना परिवार समझती है सोनिया जी, जो कि 2 बार कौंसलर रहे ने, शहरी कांग्रेस के प्रधान ने, विधानसभा लड़न की इच्छा जाहिर भी की लेकिन सेवा भाव के नाल। साड़ी गुड विशेष तुहाडे नाल है जी। सो इन्हां गल्लां दे नाल ही मैं तुहाडे कोलों इजाजत लवांगा, जल्दी ही एक नवी शख्सियत नाल मिलांगे, तद तक लई इजाजत दिओ, नमस्कार।